बिस्मिल्लाहिर्रहमानिर्रहीम, अस्सलाम वालेकुम। कैसे हैं सब? उम्मीद करती हूँ अल्लाह के करम फजल और शुक्र के साथ सब ठीक होंगे। तो व्लॉग करते रहिएगा। सुबह सुबह का टाइम है, अम्मी जी फ्रेश हो गई हैं और इस साइड से देखिए बादल बहुत ज़्यादा गहरे आ गए हैं। अभी अभी वजह से मेरा की कॉल आई हुई थी, तो उधर ना बारिश हो रही है। तो कल मैं लेके आई थी मसर, साबुत मसर, क्योंकि अम्मी लोगों ने कबली बनाए तो मैंने अपने ससुराल में खाए हैं, तो वहाँ से मैं सीख के आई थी। तो मैंने अम्मी जी को बोला कि ठंडे होते हैं गर्मियों में, तो कल मैं मसर लेके आई थी साबुत, तो वो ना प्रेशर कुकर में बनाऊंगी। सबसे पहले लहसुन प्याज बना लेती हूँ, उसके बाद फिर ना प्रेशर कुकर में ना मसर रखूँगी। पहली बार बनाने लगी मसर, और एक ही लोगों को मैंने बना के दिखाना है शोशिया। हाला पूछ रहे थे कि शोशिया तुम्हारी सास कैसे बनाती है, फिर मैंने बताया तो कह रहे थे कि हमें भी बना के दिखाना। मैंने कहा वो बड़ा मज़े का बनता है शोशिया, आम का शोशिया। आज मैं ही बनाऊँगी, आज पहले मैं ना मसर बना लूँ, क्योंकि इन्होंने कभी मसर साबुत मसर नहीं बनाए। तो मैंने कहा चलो मैं बना के दिखाती हूँ, देसी घी डाल के खाएँगे बड़े मज़े से। और लो जी इधर खिचड़ी पकड़ लगी है अनाया फातिमा वास्ते। अनाया फातिमा इस साइड से बड़े गहरे बादल बन गए हैं, तो बस आने वाली है। लहसुन प्याज मैंने बना के रख लिया, और इधर अनाया फातिमा सो रही है, इसकी नाई करवाई तो ये सो गई है अपने फीटे दूध पी के। तो मौसम ख़राब है, अभी अभी बारिश हुई है, देख सकते हैं आप बादल गरज रहे हैं। अनाया फातिमा का बोल पड़ा है, देखिए टॉर्च चलना शुरू हो गया, ठंडी हवा चल रही है, और सुबह सुबह का टाइम है, अभी 8 ही बजे हैं सुबह के। तो कितना मौसम प्यारा हो गया माशाल्लाह, चेक कर सकते हैं आप, हर तरफ हरियाली। मम्मी की करते पे और लो इधर दो त्री वास्ते चोर पक देने पे। अनाया फातिमा के लिए अम्मी जी चावल बॉयल कर। अम्मी इन्ने सारे अच्छा चलो सही, मैं दाल पकानी है ना। अच्छा जी अनाया फातिमा और समान के लिए ना मुझे चावल बॉयल कर रही है। अनाया फातिमा का ना मुँह पक गया बेचारी का, बुखार की वजह से, गर्मी की वजह से, बहुत कल भी बड़ी गर्मी सी। हल्की हल्की बारिश, जबरदस्त मौसम, थोड़ी सी बारिश कम होती है ना फिर बाहर वाले चूल्हे के ऊपर ना हांडी बनाती हूँ। मैंने कहा अम्मी जी को मैं ना हांडी बनाती हूँ, चेक करें बाहर का भी। कितनी प्यारी हरियाली है, चेक करें, हल्की हल्की बारिश हो रही है। चार प्लेटा साफ हो गए, पेपर ले तो साफ हो जाए। हल्की हल्की बारिश हो रही है, वजह से मेरा कॉल आई थी इतनी बड़ी बारिश हुई, पानी इतनी बड़ी हुई है वैसे, जबरदस्त सारे दरख्त जो है ना वो डस्ट जमा हुई हुई थी, तो वो सारे साफ हो गए, ध्यान है कि पिछड़ डिग नहीं। और समान में आख्या खाना पता नहीं कौन बैठ गया सुती अच्छा। मगर आए पता नहीं ये छाती की किरण चल रहा है, अस छाती नार कर बारह शायद फिर दोबारा किस चला बदल।
ਬਾਰਿਸ਼ ਹਲਕੀ ਹੋਈ ਹੈ ਤਾਂ ਮੈਂ ਬਣਾਉਣ ਲੱਗੀ। ਹਾਂਡੀ ਅੰਮੀ ਜੀ ਕਹਿ ਰਹੇ ਕਿ ਪ੍ਰੈਸ਼ਰ ਕੁੱਕਰ 'ਤੇ ਬਣਾ ਲਓ ਨਾ, ਉਸ ਮੈਂ ਜ਼ਬਰਦਸਤ ਬਣੇਗੀ। ਦੇਖੀਏ ਬਾਂਦੇ ਕਾ ਬਹੁਤ ਜ਼ਿਆਦਾ ਜ਼ੋਰ ਹੈ। ਅੰਮੀ ਗਿਆ ਉਹ ਉੱਥੇ ਨਾ ਊਂਠ ਦੀ ਸ਼ੇਪ ਦਾ ਬਦਲ ਸੀ, ਉਹ ਸਮਾਨ ਕਲੀ ਪੈਡ ਐਡ ਕਰਦਾ ਕਰਦਾ ਉਹ ਹੋ ਗਿਆ ਖਰਾਬ ਹੋ ਗਿਆ ਬਿਲਕੁਲ। ਊਂਠ ਕੀ ਸ਼ਕਲ ਕੇ ਉਹ ਨਾ ਬਦਲ ਬਣਾ ਹੁਆ ਥਾ, ਤਾਂ ਉਹ ਸਮਾਨ ਜਲਦੀ ਜਲਦੀ ਕਲੀ ਪੈਡ ਕਰਨ ਲੱਗਿਆ ਤਾਂ ਉਹ ਸਾਰਾ ਜੋ ਹੈ ਨਾ ਉਹ ਖਰਾਬ ਹੋਇਆ। ਉਸਮਾਨ ਕਰ ਲਿਆ ਕਲੀ ਪੈਡ ਊਂਠ ਦਾ, ਤਾਂ ਮੈਂ ਨਾ ਯਾਰ ਬਾਰਿਸ਼ ਦੀ ਮਿਰਚੀ ਲੈਣੀ ਆਈ ਹਾਂ। ਪਰ ਅੰਮੀ ਜੀ ਕਹਿ ਰਹੇ ਕਿ ਯਾਰ ਪੇ ਤਰਬੂਜ ਦੇਖੋ ਪੱਕਾ ਜਾਂ ਕੱਚਾ ਹੈ, ਅਰੇ ਫਤਮਾ ਕੇ ਲਈ ਛੁਪਾ ਕੇ ਰੱਖਾ ਹੋਇਆ ਇੱਧਰ ਕਿੱਥੇ ਇੱਧਰ ਇੱਥੇ ਇਹ ਦੇਖੇ ਅੰਮੀ ਜੀ ਨਾ ਨਹੀਂ ਅੰਮੀ ਅਜੇ ਤਾਂ ਮੈਨੂੰ ਲੱਗਦਾ ਕੱਚਾ ਹੈ, ਅਜੇ ਤਾਰ ਜਿਹੜੀ ਉਹ ਹੀ ਗਿੱਲੀ ਹੈ ਅਤੇ ਇਹਨਾਂ ਸਖਤ ਜਦੋਂ ਹੋਵੇ ਨਾ ਥੋੜ੍ਹਾ ਜਿਹਾ ਪੋਲਾ ਫਿਰ ਸਮਝੋ ਪੱਕ ਗਿਆ। ਉਹ ਉੱਧਰ ਵੀ ਆਇਆ ਛੋਟਾ ਜਿਹਾ ਇੱਕ, ਫਰੈਸ਼ ਘਰ ਕੀ ਹਰੀ ਮਿਰਚੇ ਬਸ ਬਣੇਗਾ ਨਾ ਵੀ। ਪ੍ਰੈਸ਼ਰ ਕੁੱਕਰ ਨਿਕਾਲ ਕੇ ਲੈ ਕੇ ਆਈ ਤਾਂ ਮੈਂ ਕਹਿ ਰਹੀ ਇਸਕੋ ਨਾ ਸਰਫ ਲਗਾ ਲਓ ਤਾਂ ਕਿ ਨਾ ਬਾਅਦ ਮੈਂ ਅੱਛੇ ਸੇ ਧੁਲ ਜਾਏਗਾ, ਤਾਂ ਉਸਕੋ ਨਾ ਧੋ ਕੇ ਅੰਦਰ ਸੇ ਵੀ ਇਹ ਨਾ ਐਸੇ ਹੀ ਅੰਦਰ ਸੇ, ਤੋ ਇਸਕੋ ਨਾ ਧੋ ਕੇ ਪ੍ਰੈਸ਼ਰ ਕੁੱਕਰ ਕੋ ਸਰਫ ਲਗਾ ਕੇ ਲੈ ਕੇ ਆਤੀ ਹੂੰ ਤਾਂ ਹਵਾ ਠੰਡੀ ਚੱਲਣਾ ਸ਼ੁਰੂ ਹੋ ਗਈ ਹੈ। ਇਸ ਸਾਈਡ ਸੇ ਹੋਰ ਜ਼ਿਆਦਾ ਬਾਦਲ ਜੋ ਹੈ ਨਾ ਗਹਿਰੇ ਹੋ ਗਏ, ਤਾਂ ਮੈਂ ਬਸ ਨਾ ਫਟਾਫਟ ਸੀ ਦਾਲ ਸਾਬਤ ਮਸਰ ਕੀ ਦਾਲ ਜੋ ਹੈ ਨਾ ਉਹ ਰੱਖ ਲਓ ਚੁੱਲ੍ਹੇ ਕੇ ਉੱਪਰ। ਅਨਾ ਫਤਮਾ ਫਿਲਹਾਲ ਸੋ ਗਈ ਹੈ, ਠੰਡੀ ਹਵਾ ਚੱਲ ਰਹੀ ਹੈ, ਲਾਈਟ ਵੀ ਚਲੀ ਗਈ ਹੈ, ਤਾਂ ਬਰਾਮਦੇ ਮੈਂ ਉਸਕੀ ਚਾਰਪਾਈ ਰੱਖੀ ਹੋਈ ਤਾਂ ਉਹ ਸੋ ਰਹੀ ਹੈ ਮਾਸ਼ਾਅੱਲਾ। ਅੱਛਾ ਜੀ ਸੁਬਹ ਸੁਬਹ ਕਾ ਟਾਈਮ ਹੈ, ਮੌਸਮ ਜ਼ਬਰਦਸਤ ਹੈ, ਤਾਂ ਕੱਲ੍ਹ ਅਬੂ ਜੀ ਕੇ ਕਹਿਣਾ ਕਿ ਮੈਂ ਅਨਾ ਫਤਮਾ ਕੇ ਕੱਪੜੇ ਲੈ ਕੇ ਰੱਖੀ, ਤਾਂ ਉਹ ਦਿਖਾਉਣੇ ਲੱਗੀ ਹੋਈ ਨੀਲਮ ਔਰ ਖਾਲਾ ਜੀ ਕੋ, ਲਰੇਟ ਕੋ, ਅੰਮੀ ਕੋ। ਟਰੋਜ਼ਰ ਵੱਡਾ ਨੀ ਟਰੋਜ਼ਰ ਪਤਾ ਕਰਨਾ ਜੇ ਉਹ ਨੀਲਮ ਜੀ ਟਰੋਜ਼ਰ ਛੋਟੇ ਲੈਂਦੇ ਸਨ ਨਾ ਇਹਦੇ ਨਾਪ ਦੇ ਫਰਾਕਾਂ ਛੋਟੀਆਂ ਸਨ, ਫਿਰ ਜ਼ੀਰੋ ਸਾਈਜ਼ ਦੀਆਂ ਫਰਾਕਾਂ ਇਹ ਪਤਾ ਕਰਾਂ ਦੀ ਇੱਥੋਂ ਤੱਕ ਸਿਲਾਈ ਲਗਾ ਕੇ ਨਾ ਆ ਵਿੱਚ ਆ ਲਾਸਟ ਤੇ ਚੋਣਾ ਕੱਢ ਕੇ ਤੇ ਇਹ ਇਸ ਤਰ੍ਹਾਂ ਕਰ ਦੇਣਾ ਇਸ ਤਰ੍ਹਾਂ ਸਹੀ ਹੈ ਨਾ ਫਾਤਮਾ ਦੇ ਨਹੀਂ ਤੇ ਇਹ ਇੱਥੋਂ ਲੈ ਲੈਣਾ ਆਂਟੀ ਨਾ ਫਾਤਮਾ ਦੇ ਨਹੀਂ ਕਿਉਂ ਖਲੋ ਜਾ ਮੈਂ ਖਿਲਾਰੀ ਖਿਲਾਰੀ ਖਲੋ ਜਾ ਲੈ ਫਾਤਮਾ ਇਹ ਦੇਖੋ ਸਹੀ ਮਸ਼ੀਨ ਤੇ ਫਿਰ ਵੇਖੀ ਇਹਦੇ ਨਾਲ ਉਹ ਪਿਆਰਾ ਲੋਨ ਬੜੀ ਪਿਆਰੀ ਪਠਾਨਕੋਟ ਲੈ ਕੇ ਨਾਲ ਲਾਏ ਨਾਇਆ ਫਤਮਾ ਦੇ ਨਾਇਆ ਫਤਮਾ ਦੇ ਨਾਲ ਲਾਓ ਵੇਖੋ ਪੂਰਾ
ਪੂਰਾ ਨਹੀਂ ਛੋ ਆਂਟੀ ਨੂੰ ਖਾਓ ਆਂਟੀ ਜੀ ਸਹੀ ਸਹੀ ਆਂਟੀ ਜੀ ਆਂਟੀ ਕੋਲ ਆਂਟੀ ਪਰ ਆਂਟੀ ਨੂੰ ਖਾਓ ਜਿਹੜਾ ਦੂਸਰਾ ਸੀ ਨਾ ਇਹਦੇ ਨਾਲ ਦਾ ਇੱਕ ਉਹਦਾ ਟਰਾਊਜ਼ਰ ਵੀ ਸੋਹਣਾ ਸੀ ਨੀਲਾ ਉਹਦੇ ਬਾਜ਼ੂ ਖੁੱਲੇ ਸਨ ਇਹ ਉਹ ਤੰਗ ਨੇ ਬਾਜ਼ੂ ਕਿਟੀ ਪਾਰਟੀ ਇਹਦਾ ਨੀ ਲੈ ਜਦੋਂ ਮਸ਼ੀਨ ਰੱਖੀ ਨਾ ਫਿਰ ਮੈਨੂੰ ਦੱਸੀ ਇਹ ਵੀ ਆਂਟੀ ਨੂੰ ਖਾਓ ਆਂਟੀ ਮੈਨੂੰ ਬੱਕਰੇ ਵੇਖ ਲਓ ਵੇਖ ਲਓ ਬੱਕਰੇ ਹਾਂ ਇਹ ਟ੍ਰਾਊਜ਼ਰ ਸੈੱਟ ਕਰ ਲਓ ਹਾਂ ਜਿਹੜੀ ਦੂਸਰੀ ਸੀ ਨਾ ਸ਼ਰਟ ਕਾਟਨ ਦੀ ਉਹ ਵੀ ਬੜੀ ਸੋਹਣੀ ਸੀ ਇਹ ਜ਼ੋਰ ਕਲਰ ਨਹੀਂ ਸੀ ਹੈ ਵਾਈਟ ਐ ਨਹੀਂ ਗੰਦੇ ਹੋ ਜਾਂਦੇ ਨਹੀਂ ਨਹੀਂ ਆ ਮੈਂ ਰੋਜ਼ ਸੀ ਨਾ ਨਿੱਚੇ ਟ੍ਰਾਊਜ਼ਰ ਕਰਾਂ ਟ੍ਰਾਸ ਸੀ ਨਾ ਜਿਹੜੀ ਸੀ ਨਾ ਸ਼ਰਟ ਦੂਸਰੀ ਓਪਨ ਸ਼ਰਟ ਹੋਈ ਨਾ ਮੈਂ ਇੱਥੋਂ ਦੀ ਉਹ ਵੀ ਬੜੀ ਸੋਹਣੀ ਸੀ ਆਂਟੀ ਲੈ ਵੀ ਮੇਰਾ ਬੇਟਾ ਕੈਸਾ ਲੱਗ ਰਿਹਾ ਇਹ ਜਦੋਂ ਟੁਰਨ ਲੱਗੇ ਨਾ ਇਹ ਉਦੋਂ ਵੀ ਪੂਰੇ ਆਉਣ ਦੇ ਆਂਟੀ ਦੇਖ ਲੋ ਅੱਛਾ ਜੀ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਆ ਜੀ ਕਿ ਅਨਾਇਤ ਫਾਤਮਾ ਦੇ ਇਹ ਕੱਪੜੇ ਤੁਹਾਨੂੰ ਕਿਸ ਤਰ੍ਹਾਂ ਲੱਗੇ ਇਹ ਨਾਨੇ ਦੀ ਮੈਂ ਫਰਮਾਇਸ਼ ਤੇ ਲੈ ਕੇ ਸਾਂ ਐ ਵਾਲੇ ਸੂਟ ਉਹਨਾਂ ਆਖੇ ਨਾ ਸੀ ਵਿਆਹ ਕਰ ਤੂੰ ਆਪਣੀ ਜਾਨ ਵੀ ਮਾਰਨੀ ਆ ਤੇ ਆ ਫਿਰ ਮੈਂ ਕੱਲ ਲੈ ਕੇ ਦੋ ਸੂਟ